Hello students, welcome back to my channel. So last video ਦੇ ਵਿੱਚ ਆਪਾਂ ਫਿਜ਼ੀਕਲ ਵਰਲਡ ਦਾ ਸਿਸਟਮ ਵਨ ਸ਼ਾਟ ਦੇ ਵਿੱਚ ਕੀਤਾ ਸੀ। ਅਗਰ ਤੁਸੀਂ ਉਹ ਵੀਡੀਓ ਦੇਖਣਾ ਤਾਂ ਤੇ ਆਈ ਬਟਨ ਤੇ ਕਲਿੱਕ ਕਰਕੇ ਚੈੱਕ ਆਊਟ ਕਰ ਸਕਦੇ ਹੋ। ਅੱਜ ਆਪਾਂ ਕਰਾਂਗੇ ਸਿਸਟਮ ਆਫ ਯੂਨਿਟਸ। ਕਿੰਨੇ ਤਰ੍ਹਾਂ ਦਾ ਸਿਸਟਮ ਹੁੰਦਾ, ਕੀ ਯੂਨਿਟਸ ਹੁੰਦੇ, ਕਿਹੜੇ ਟਾਈਪਸ ਹੁੰਦੇ ਯੂਨਿਟ ਦੀਆਂ, ਕਿੱਦਾਂ ਉਹਨੂੰ ਆਪਾਂ ਮੇਜ਼ਰ ਕਰਦੇ ਆ। ਇਸ ਚੈਪਟਰ ਦੇ ਵਿੱਚ, ਇਸ ਲੈਕਚਰ ਦੇ ਵਿੱਚ ਆਪਾਂ ਉਹ ਚੀਜ਼ ਕਲੀਅਰ ਆਊਟ ਕਰਾਂਗੇ। ਸੋ ਸਟਾਰਟ ਕਰਦੇ ਆ ਵੀਡੀਓ। ਫਸਟ ਆਪਣੇ ਕੋਲ ਹੁੰਦੇ ਆ ਫੰਡਾਮੈਂਟਲ ਐਂਡ ਡਰਾਈਵਡ ਯੂਨਿਟਸ। ਫੰਡਾਮੈਂਟਲ ਯੂਨਿਟਸ ਕੀ ਹੁੰਦੀਆਂ? Fundamental units are those units which can neither be derived from one another or nor can be further resolved into any other units. मतलब फंडामेंटल यूनिट्स ਕਿਹੜੀ ਹੁੰਦੀ ਆ? ਆਪਾਂ ਕਿਸੇ ਚੀਜ਼ ਤੋਂ ਡਰਾਈਵ ਨਹੀਂ ਕਰ ਸਕਦੇ, ਕਿਸੇ ਚੀਜ਼ ਤੋਂ ਕ੍ਰੀਏਟ ਨਹੀਂ ਕਰ ਸਕਦੇ, ਤਾਂ ਕਿਸੇ ਚੀਜ਼ ਵਿੱਚ ਨੂੰ ਅੱਗੇ ਰਿਜ਼ੋਲਵ ਕਿਸੇ ਵੀ ਯੂਨਿਟ ਵਿੱਚ ਰਿਜ਼ੋਲਵ ਕਰ ਸਕਦੇ। ਠੀਕ ਆ, ਇਹਦੇ ਕਿਹੜੀਆਂ ਕੁਆਂਟੀਟੀਜ਼ ਹੁੰਦੀਆਂ? ਮਾਸ, ਲੈਂਥ ਐਂਡ ਟਾਈਮ। ਇਹ ਫੰਡਾਮੈਂਟਲ ਫਿਜ਼ੀਕਲ ਯੂਨਿਟਸ ਹੁੰਦੀਆਂ ਤੇ ਇਹਨਾਂ ਯੂਨਿਟ ਨੂੰ ਆਪਾਂ ਫੰਡਾਮੈਂਟਲ ਯੂਨਿਟਸ ਕਹਿੰਦੇ ਹਾਂ। ਫॉर मेजरिंग मास, length and time there are independent units such as kilogram, meter and second for measuring other physical quantities. If separate unit is defined for each of them, then it will become very difficult to remember. So ਜਿਹੜੀਆਂ ਯੂਨਿਟਸ ਦੇ ਮਾਸ, ਲੈਂਥ ਐਂਡ ਟਾਈਮ, ਇਹਨਾਂ ਯੂਨਿਟਸ ਆਪਾਂ ਡਰਾਈਵਡ ਯੂਨਿਟਸ ਕਹਿੰਦੇ ਆ। ਡਰਾਈਵਡ ਯੂਨਿਟਸ ਕਿਹੜੀਆਂ ਹੁੰਦੀਆਂ? ਜਿਹੜੇ ਫੰਡਾਮੈਂਟਲ ਯੂਨਿਟ ਤੋਂ ਬਣਦੀਆਂ, ਜਿਵੇਂ the units of all such physical quantities which can be expressed in the terms of the fundamental units of mass, length and time are called derived units. ਨਾਮ ਤੇ ਕਰ ਰਹੇ ਵੀ ਕਿਸੇ ਹੋਰ ਯੂਨਿਟਸ ਤੋਂ ਡਰਾਈਵ ਹੋ ਰਿਹਾ। ਨੈਕਸਟ ਆਪਣੇ ਕੋਲ ਇੱਕ ਐਗਜ਼ਾਮਪਲ ਦਿੱਤੀ ਹੈ, ਜਿਵੇਂ ਸਪੀਡ ਦੀ ਕੀ ਹੁੰਦਾ? ਡਿਸਟੈਂਸ ਕਵਰਡ ਅਪੋਨ ਟਾਈਮ ਟੇਕਨ। ਸਪੀਡ ਕੀ ਹੁੰਦਾ? ਡਿਸਟੈਂਸ ਕਵਰ ਔਨ ਟਾਈਮ। ਡਿਸਟੈਂਸ ਆਫ ਕਿਹਦੇ ਚ ਲੈਂਥ ਕਰਦੇ ਹੋ? ਲੈਂਥ ਹੁੰਦੀ ਹੈ ਮੀਟਰ ਦੇ ਵਿੱਚ ਹੁੰਦਾ। ਟਾਈਮ ਸੈਕਿੰਡ ਸੇ ਹੁੰਦਾ, ਤਾਂ ਜਦੋਂ ਕੀ ਬਣਦੇ ਆ? ਮੀਟਰ ਪਰ ਸੈਕਿੰਡ। ਪਰ ਕਿਉਂ ਆਇਆ? ਕਿਉਂਕਿ ਉਹ ਡਿਵਾਈਡ ਦੇ ਵਿੱਚ ਸੀ, ਇਨਵਰਸ ਵੈਲਿਊ ਦੇ ਆਪਾਂ ਮਾਈਨਸ ਫਾਰਮੂਲਾ ਆਉਂਦਾ ਹੈ। ਅੱਗੇ ਕੀ ਆ? ਸਟੈਂਡਰਡ ਯੂਨਿਟ ਦੇ ਕੈਰੈਕਟਰਿਸਟਿਕ ਕੀ ਹੁੰਦੇ ਆ? It should be well defined. It should be suitable size such that neither too large nor too small in comparison to the quantity to be measured. It should be easily reproducible at all places. It should not change with time and from place to place. It should not change with change in the physical conditions such as temperature and pressure. And it should be easily accessible. These are the characteristics of the fundamental units there. Again, unit of mass. ਮਾਸ ਕੀ ਹੁੰਦਾ? ਮਾਸ ਹੁੰਦਾ ਵੇਟ, ਭਾਰ। ਠੀਕ ਹੈ, ਆਪਾਂ ਮਾਸ ਕਰ ਦਿੰਦੇ ਹਾਂ। ਯੂਨਿਟ ਆਫ ਮਾਸ ਕੀ ਹੈ? ਮਾਸ ਆਫ ਅ ਬੋਡੀ ਇਜ਼ ਦ ਕੁਆਂਟੀਟੀ ਆਫ ਮੈਟਰ ਇਟ ਕੰਟੇਨਸ। ਕਿ ਕਿੰਨਾ ਮੈਟਰ ਉਹਦੇ ਅੰਦਰ ਕੰਟੇਨ ਆ, ਉਦੋਂ ਆਪਾਂ ਮਾਸ ਕਰਦੇ ਇੱਕ ਬੋਡੀ ਦਾ। ਤੇ ਜਿਹੜੀ ਇੰਟਰਨੈਸ਼ਨਲ ਐਕਸੈਪਟਡ ਮਾਸ ਦੀ ਯੂਨਿਟ ਹੁੰਦੀ ਹੈ ਕਿਲੋਗ੍ਰਾਮ। ਕਿਲੋਗ੍ਰਾਮ ਮਾਸ ਕੀ ਹੁੰਦਾ? ਓਰੀਜਨਲੀ ਕਿਲੋਗ੍ਰਾਮ ਵਾਸ ਡਿਫਾਈਨਡ ਐਜ਼ ਦਾ ਮਾਸ ਆਫ ਦਾ 1 cubic decimeter of water at 4 degrees Celsius and the temperature at which gas of water is like. The general conference of weights and measures defined either the kilogram as the mass of platinum iridium cylinder kept at the International Bureau of Weights and Measures at Sèvres near Paris, France. Again, unit of length. Unit of length, the length of an object is defined by the distance of separation between two ends. मतलब ये मान लो एक डिवाइस अपने को, ओके, ਇਹਦੇ ਫਸਟ ਐਂਡ ਦਾ ਹਾਈਟ, ਸੈਕਿੰਡ ਐਂਡ ਦਾ ਹਾਈਟ, ਜੋ ਉਹਦੇ ਡਿਸਟੈਂਸ ਹੋਊਗਾ ਉਹਨੂੰ ਆਪਾਂ ਕੀ ਕਹਿੰਦੇ ਹਾਂ? ਲੈਂਥ। ਓਕੇ, ਤੇ ਇਹਨੂੰ ਇੰਟਰਨੈਸ਼ਨਲ ਐਕਸੈਪਟਡ ਯੂਨਿਟ ਕਿਹੜੀ ਹੈ ਇਹਦੀ? ਮੀਟਰ। ਨੈਕਸਟ ਆਪਣੇ ਕੋਲ ਹੈਗਾ ਟਾਈਮ। ਟਾਈਮ ਕੀ ਹੈ? ਦਾ ਆਈਡੀਆ ਆਫ ਪੈਸੇਜ ਆਫ occur to man for a motion of moon across the sky and rotation of the earth about its own axis and around the sun. It is not possible to define that time in absolute terms. However, according to Einstein, time is simply what a clock reads. Einstein ਦੇ ਅਕੋਰਡਿੰਗ ਕੀ ਹੈ ਵੀ ਟਾਈਮ ਹੋਗਾ ਜੋ ਆਪਾਂ ਕਲੌਕ ਦੇ ਉੱਪਰ ਰੀਡ ਕਰਦੇ। ਤੇ ਇੰਟਰਨੈਸ਼ਨਲੀ ਐਕਸੈਪਟਡ ਯੂਨਿਟ ਕੀ ਹੈ ਟਾਈਮ ਦੀ? ਸੈਕਿੰਡ। ਜਾਂ ਇਹਦੇ ਵਿੱਚ ਸੋਲਰ ਡੇ ਨੂੰ ਆਪਾਂ ਐਕਸਪਲੇਨ ਕਰ ਸਕਦੇ ਹਾਂ, ਇੱਕ ਪੂਰੇ ਦਿਨ ਨੂੰ ਕੀ ਹੁੰਦਾ? ਇਹ ਸੋਲਰ ਡੇ ਇਜ਼ ਡਿਫਾਈਨਡ ਐਜ਼ ਦਾ ਟਾਈਮ ਦੈਟ a solar day is defined as the time that elapses between moons of 2 consecutive days and near solar day is average of the solar days in the one complete. Second ਕੀ ਹੁੰਦਾ? ਔਰ ਬੈਟਰ ਕਾਰਡ ਮੀਨ ਸੋਲਰ ਸੈਕਿੰਡ ਕੀ ਹੁੰਦਾ? 1/24 into 60 into 60। 24 ਹੋ ਗਿਆ ਆਪਣਾ ਪੂਰਾ ਦਿਨ, 60 ਹੋ ਗਿਆ, 160 ਹੋ ਗਿਆ ਆਵਰਸ ਨਹੀਂ, 160 ਹੋ ਗਿਆ ਸੈਕਿੰਡਸ। ਸੋ ਇਹ ਕੀ ਹੁੰਦਾ? 1/86,400 ਪਾਰਟ ਆਫ ਦਾ ਮੀਨ ਸੋਲਰ ਡੇ। ਇਹ ਸਿਸਟਮ ਆਫ ਯੂਨਿਟਸ। ਸਿਸਟਮ ਆਫ ਯੂਨਿਟਸ ਵਿੱਚ ਕੀ ਹੈ? CGS ਸਿਸਟਮ ਹੁੰਦਾ, ਇੱਕ FPS ਸਿਸਟਮ ਹੁੰਦਾ, ਇੱਕ MPS ਸਿਸਟਮ ਹੁੰਦਾ, ਠੀਕ ਹੈ, SI ਯੂਨਿਟਸ। ਔਰ CGS ਵਿੱਚ ਕੀ ਹੁੰਦਾ? ਇਹਦੇ ਨਾਮ ਤੋਂ ਹੀ ਤੁਸੀਂ
ਕਰ ਸਕਦੇ ਹੋ, ਜਿਵੇਂ C ਤੋਂ ਹੋ ਗਿਆ ਸੈਂਟੀਮੀਟਰ, G ਤੋਂ ਹੋ ਗਿਆ ਗ੍ਰਾਮ, S ਤੋਂ ਹੋ ਗਿਆ ਸੈਕਿੰਡਸ। ਠੀਕ ਹੈ, ਇਹ ਹੈ CG ਸਿਸਟਮ। ਇਹਦੇ ਵਿੱਚ ਆਪਾਂ ਕੁਆਂਟੀਟੀਜ਼ ਲੈਂਦੇ ਆ ਸੈਂਟੀਮੀਟਰ, ਗ੍ਰਾਮ ਤੇ ਸੈਕਿੰਡਸ ਦੇ ਵਿੱਚ। FPS ਦੇ ਵਿੱਚ ਆਪਾਂ ਲੈਂਦੇ ਆ ਫੁੱਟ, ਪਾਊਂਡ ਤੇ ਸੈਕਿੰਡ ਦੇ ਵਿੱਚ। ਟਾਈਮ ਦੀ ਜਿਹੜੀ ਯੂਨਿਟ ਆ ਹਮੇਸ਼ਾ ਉਹ ਸੈਕਿੰਡ ਹੀ ਰਹਿਣੀ ਹੈ। MKS ਦੇ ਵਿੱਚ ਆਪਾਂ ਲੈਂਦੇ ਆ ਮੀਟਰ, ਕਿਲੋਗ੍ਰਾਮ ਐਂਡ ਸੈਕਿੰਡ, ਮੀਟਰ, ਕਿਲੋਗ੍ਰਾਮ ਐਂਡ ਸੈਕਿੰਡ। ਬਸ ਇਹ ਚੀਜ਼ਾਂ ਯਾਦ ਰੱਖਣ ਵਾਲੀਆਂ। ਹੁਣ ਸਿਸਟਮ ਆਫ ਯੂਨਿਟ ਕੀ ਹੁੰਦਾ? A system of unit is said to be coherent if all the derived units can be obtained by the multiplying or dividing its fundamental units, such as no numerical factors are introduced. जितने भी derived units किया हो, fundamental units तो नहीं यहाँ तो कोई numerical factor of introduce ना हो। Next है SI unit। SI किया the unit of mass, length and time can be obtained, can be used to obtain the units of physical quantities in the mechanics only. These three fundamental units are not sufficient to obtain the unit of physical quantities which figure up the different branches of physics. ठीक है, तो ਹੁਣ ऐसे सिस्टम के सिस्टम इंटरनेशनल यूनिट्स। ਇਹਦੇ ਵਿੱਚ ਲੈਂਥ ਦਿੱਤੀਆਂ ਨੇ ਆਪਾਂ ਨੂੰ, ਮਾਸ ਦੀ, ਟਾਈਮ ਦੀ, ਟੈਂਪਰੇਚਰ ਦੀ, ਇਲੈਕਟ੍ਰੀਕਲ ਦੀ, ਲੂਮੀਨਸ ਇੰਟੈਂਸਿਟੀ, ਕੁਆਂਟੀਟੀ ਆਫ ਮੈਟਰ, ਜੋ ਕਿ ਮੀਟਰ, ਕਿਲੋਗ੍ਰਾਮ, ਸੈਕਿੰਡ, ਕੈਲਵਿਨ, ਐਂਪੀਅਰ, ਕੈਂਡਲਾ ਐਂਡ ਵੋਲਟ। ਤੇ ਸਿੰਬਲ ਕੀ ਹੁੰਦੇ ਆ? M, Kg, S, K, A, C, D, M। तो अगर प्लेन एंगल तो सॉलिड एंगल का रेडियन पे सी रेडियन, R AD पे SR। नेक्स्ट आप वो बेसिक एंड सप्लीमेंट्री यूनिट्स ऑफ SI। फर्स्ट है गया मीटर। जो ये यूनिट्स ऑफ बेसिक ऑफ सप्लीमेंट, बेसिक एंड सप्लीमेंट्री SI जो अपने को बेसिक फिजिकल क्वांटिटी का सप्लीमेंट्री वो क्वांटिटी ਇਹਦਾ ਅੱਗੇ ਡੈਫੀਨੇਸ਼ਨ ਦਿੱਤੀ ਗਈ ਹੈ। ਇਹਦੇ ਵਿੱਚ ਮੀਟਰ ਦੀ ਡੈਫੀਨੇਸ਼ਨ ਦਿੱਤੀ ਗਈ ਹੈ। ਉਹਦੇ ਬਾਅਦ ਕਿਲੋਗ੍ਰਾਮ ਦੀ ਡੈਫੀਨੇਸ਼ਨ ਦਿੱਤੀ ਗਈ ਹੈ ਵੀ ਕਿਲੋਗ੍ਰਾਮ ਕਿਵੇਂ ਬਣਦਾ, ਕਿ ਇਸ ਮੈਜ਼ਰ ਤੋਂ ਲੈ ਕੇ ਆਪਾਂ ਉਹ ਡੈਫੀਨੇਸ਼ਨ ਬਣਾ ਸਕਦੇ ਹਾਂ ਜਿਹਦਾ ਨਾਮ ਬਣਿਆ। ਸਾਇਰਨ ਦਿੱਤੀ ਗਈ, ਕੈਲਵਿਨ ਦਿੱਤੀ ਗਈ, ਐਂਪੀਅਰ ਦੀ ਕੈਂਡਲਾ ਦਿੱਤੀ ਗਈ ਹੈ, ਉਹ ਦਿੱਤੀ ਹੈ। ਤਾਂ ਰੇਡੀਅਨ ਦੀ ਤਸਵੀਰ, ਰੇਡੀਅਨ ਦੀ ਪੜ੍ਹ ਲੈਣ ਤੋਂ ਇੰਪੋਰਟੈਂਟ ਆ। ਰੇਡੀਅਨ ਕੀ ਹੁੰਦਾ? ਇਟ ਵਾਸ ਅਡੋਪਟਡ ਐਸ ਦ ਯੂਨਿਟ ਆਫ ਪਲੇਨ ਐਂਗਲ। ਰੇਡੀਅਨ ਦੇ ਵਿੱਚ ਇਟ ਇਜ਼ ਅ ਪਲੇਨ ਐਂਗਲ ਬਿਟਵੀਨ ਟੂ ਰੇਡੀਅਨ ਆਫ ਦ ਸਰਕਲ ਵਿਚ ਕੱਟ ਆਫ ਦ from the circumference of the an arc equal to the length of the radius। मतलब ਕੀ ਹੁੰਦਾ? plane angle in radian is equal to length of arc upon radius। ਤੁਸੀਂ ਸਿੰਪਲ ਲੈਂਗੁਏਜ ਵਿੱਚ ਲਿਖ ਸਕਦੇ ਹੋ plane angle equals to length of arc upon radius। ਇਹ ਰੇਡੀਅਨ ਨੂੰ ਐਕਸਪਲੇਨ ਕਰਦਾ। ਫਿਰ ਰੇਡੀਅਨ ਕੀ ਹੁੰਦਾ? ਇਹ ਯੂਨਿਟ ਆਫ ਦ ਸੋਲਿਡ ਐਂਗਲ ਦੀ। ਇਹਦੇ ਵਿੱਚ ਹੁੰਦਾ it is a solid angle with its apex and the center of the sphere that cuts out an area on the surface of the sphere equal to the area of square whose sides are equal to the radius of the sphere। Here the solid angle in steradian area cut out from the surface of sphere upon radius। Next up, we go advantages of SI। It is a rational system of units। SI makes use of only one unit of a physical quantity। ठीक है, for example all the types of the energies is mechanical, heat, electrical, etc. Joule is used as the one unit of energy। Next available, SI is a coherent system of units। In SI, all the derived units can be obtained by the dividing and multiplying the basic and supplementary units, no numerical factor। तो पहले ही बात चुके हैं। Next, SI is closely related to CGS। It is very easy to change over the CGS system from SI or SI to CGS। But SI is a metric system, like CGS and MKS system। SI is also a metric system। The multiples and submultiples can be expressed as the powers of ਦਿੱਤਾ ਆਪਾਂ ਨੂੰ ਕਿਵੇਂ 10 ਦੀ ਪਾਵਰ ਦੇ ਵਿੱਚ ਆਪਾਂ ਨੂੰ ਐਪਲੀਕੇਸ਼ਨਸ ਦਿੱਤੀਆਂ ਨੂੰ। ਡੈਸੀਮਲ ਸੈਂਬਲਟੀ ਹੁੰਦਾ ਤਾਂ 1 ਹੁੰਦਾ, ਸੈਂਟੀਗ੍ਰਾਡ -2 ਹੁੰਦਾ, ਮਿਲੀਅਰ -3, ਮਾਈਕਰੋ ਦਾ -6, ਨੈਨੋ ਦਾ -9, ਪਿਕੋ ਦਾ -12, ਫੈਮਟੋ ਦਾ -15, ਐਟੋ ਦਾ -18। ਨਾਮ ਨਾਲ ਹੀ ਤੁਸੀਂ ਦੇਖ ਸਕਦੇ ਐਟੋ, 15, ਪਿਕੋ, ਨੈਨੋ, ਮਾਈਕਰੋ। ਨੈਕਸਟ ਆ ਮਲਟੀਪਲਸ, ਡੈਕਾ 10 ਦੀ ਪਾਵਰ 1, ਹੈਕਟੋ 10 ਦੀ ਪਾਵਰ 2, kilo 10 to the power 3, mega 10 to the power 6, giga 10 to the power 9, tera 10 to the power 12, and peta 10 to the power 15, the exa 10 to the power 18। ਇਹ ਆਪਣੇ ਕੋਲ ਸਿੰਬਲਸ ਦਿੱਤੇ ਗਏ ਇਹਨਾਂ ਤੋਂ, ਇਹ ਤੁਸੀਂ ਯਾਦ ਰੱਖ ਸਕੋ। ਉਹਨਾਂ ਨੂੰ ਨੈਕਸਟ ਤੁਸੀਂ ਨੂਮੈਰੀਕਲਸ ਕਰਦੇ ਹੋ ਤਾਂ ਤੁਹਾਨੂੰ ਉਹ ਵੈਲਿਊਸ ਉੱਥੋਂ ਕੰਮ ਆਊਗਾ। ਤਾਂ ਤੁਹਾਨੂੰ ਯਾਦ ਹੋਊਗਾ ਤਾਂ ਆਪਕੋ ਲਈ ਕਿਤੇ ਜ਼ੀ ਉਹਨਾਂ ਨੂੰ ਫਾਈਂਡ ਆਊਟ ਕਰ ਸਕਦੇ। ਜ਼ਿਆਦਾ ਤੁਸੀਂ ਸਾਡੇ ਕੋਰਸਿਸ ਨੂੰ ਵੀ ਚੈੱਕਆਊਟ ਕਰਦੇ ਜਾਇਓ। ਸਾਡੀ ਵੈਬਸਾਈਟ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਜਿੱਥੇ ਤੁਸੀਂ ਜਦ ਵੈਬਸਾਈਟ 'ਤੇ ਜਾ ਕੇ
ਕੋਰਸਿਸ ਤੇ ਕਲਿੱਕ ਕਰਕੇ ਤੁਸੀਂ ਸਾਡੇ ਜੋ ਅਵੇਲੇਬਲ ਕੋਰਸਿਸ ਨੇ ਉਹ ਤੁਸੀਂ ਸਾਡੇ ਚੈੱਕਆਊਟ ਕਰ ਸਕਦੇ ਹੋ। ਬਹੁਤ ਹੀ ਅਫੋਰਡੇਬਲ ਤੇ ਰੀਜ਼ਨੇਬਲ ਪ੍ਰਾਈਸ ਤੇ ਕੋਰਸਿਸ ਅਵੇਲੇਬਲ ਨੇ। ਅਗਰ ਤੁਹਾਨੂੰ ਦਿੱਕਤ ਆਉਂਦੀ ਹੈ ਕੋਰਸਿਸ ਨੂੰ ਐਕਸੈਸ ਕਰਨ ਦੇ ਲਈ ਵਟਸਐਪ ਦੇ ਉੱਪਰ, ਤਾਂ ਤੁਸੀਂ ਪਲੇ ਸਟੋਰ 'ਤੇ ਜਾ ਕੇ ਸਾਡੀ ਨੋਟੈਕ ਲਰਨਿੰਗ ਨਾਮ ਦੀ ਐਪ ਵੀ ਚੈੱਕਆਊਟ ਕਰ ਸਕਦੇ ਹੋ। ਐਪ ਦੇ ਉੱਪਰ ਤੁਹਾਨੂੰ ਸਾਰੇ ਕੋਰਸਿਸ ਅਵੇਲੇਬਲ ਮਿਲ ਜਾਣਗੇ ਇੱਕ ਪ੍ਰੋਪਰ ਵੇ ਦੇ ਵਿੱਚ। ਸੋ ਜਾਂਦੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਦੇਖਣਾ ਨਾ ਭੁੱਲਿਓ ਨੋਟੈਕ ਲਰਨ।